नवजोत सिंह सिद्धू इस वेले एक बार फिर सुर्खियां च आए हुए ने। कारण बने अत दी सर्दी च सीने नाल लपेटिया होया आ शॉल। हुण तुसी सोचदे होवोगे भला शॉल किवें किसे बंदे नूं सुर्खियां च लिया सकदा। जरा ध्यान नाल देखो जनाब, इस शॉल ते खंडा ते एक ओंकार उकरिया होया। बस इसो गल दा गुस्सा लै के लोग श्री अकाल तख्त साहिब पहुंचे ने, जिन्हां दा कहना है कि कोई आम बंदा खंडा ते एक ओंकार उकरिया होया कोई भी कपड़ा पहने तां पहने, पर नवजोत सिंह सिद्धू वर्गी शख्सियत नूं अजिही गलती नहीं करनी चाहीदी, क्योंकि इस नाल गुरबाणी दे शब्दां दा निरादर हुंदा है अते होर ना लोकां नूं अजिहा करन लई प्रेरणा मिलदी है। जिहड़े सियासी लोक ने सियासत नाल संबंधित ने ਉਹ ਕਈ ਵਾਰ ਦੇਖਣ ਚ ਆਇਆ ਕਿ ਗੁਰਬਾਣੀ ਦੀਆਂ ਪਵਿੱਤਰ ਪੰਕਤੀਆਂ ਦਾ ਦੁਰਉਪਯੋਗ ਕਰਦੇ ਰਹਿੰਦੇ ਨੇ, ਆਪਣੀ ਮਤ ਅਨੁਸਾਰ ਗੁਰਬਾਣੀ ਨੂੰ ਬੋਲਦੇ ਨੇ, ਆਪਣੇ ਹਿਸਾਬ ਨਾਲ ਗੁਰਬਾਣੀ ਦੀ ਵਰਤੋਂ ਕਰਦੇ ਰਹਿੰਦੇ ਨੇ। ਸੋ ਉਹਦੇ ਤਹਿਤ ਹੀ ਨਵਜੋਤ ਸਿੰਘ ਸਿੱਧੂ ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧਿਤ ਇੱਕ MLA ਆ, ਉਹਦੇ ਵੱਲੋਂ ਇੱਕ ਸ਼ਾਲ ਆਪਣੇ ਉੱਪਰ ਲਈ ਹੋਈ ਆ, ਜਿਹਦੇ ਉੱਪਰ ਜਿੱਥੇ ਖੰਡਾ ਸਾਹਿਬ ਪਵਿੱਤਰ ਦਾ ਜਿਹੜਾ ਵਾ ਇੱਕ ਲੋਗੋ ਬਣਿਆ ਹੋਇਆ, ਉੱਥੇ ਇੱਕ ਓਂਕਾਰ ਸਾਹਿਬ ਦਾ ਜਿਹੜਾ ਵਾ ਉੱਥੇ ਚਿੰਨ੍ਹ ਬਣਾਏ ਹੋਏ ਨੇ, ਛਪਾਈ ਹੋਈ ਵੀ ਆ। ਹੁਣ ਇੱਥੇ ਸਵਾਲ ਇਹ ਆ ਵੀ ਕਈ ਲੋਕ ਇਹ ਕਹਿਣਗੇ ਵੀ ਖੰਡਾ ਜਦੀ ਆਮ ਟੀ ਸ਼ਰਟਾਂ ਦੇ ਦੇਖਣ ਨੂੰ ਮਿਲਦਾ, ਇਹ ਕਿਉਂ ਕਰ ਵੀ ਲੋਕ ਹੱਥਾਂ 'ਤੇ ਲਿਖ ਲੈਂਦੇ ਨੇ। ਮਸਲਾ ਇਹ ਨਹੀਂ ਹੈਗਾ, ਮਸਲਾ ਇਹ ਕਿ ਜੇਕਰ ਕੋਈ ਇੱਕ ਖੁਸ਼ ਡਿੱਗਾ ਕਿ ਸਾਰੇ ਖੁਸ਼ ਛਾਲ ਮਾਰਾਂਗੇ। ਵੱਡੀ ਚੀਜ਼ ਇਹ ਆ ਕਿ ਪਵਿੱਤਰ ਗੁਰਬਾਣੀ ਕਿਤੇ ਵੀ ਅੰਕਿਤ ਹੋ ਜਾਵੇ, ਗੁਰਬਾਣੀ ਵਿੱਚ ਵੀ ਦਰਜ ਕਰਿਆ ਮਹਾਰਾਜ ਨੇ, ਭਗਤ ਨਾਮਦੇਵ ਜੀ ਨੇ ਲਿਖਿਆ ਵਾ ਕਿ ਜੇ ਇੱਕ ਅੱਕ ਦੇ ਜਿਹੜਾ ਆਪਾਂ ਲੱਕੜ ਤੱਕ ਅੱਕ ਹੁੰਦਾ ਨਾ ਉੱਤੇ ਵੀ ਗੁਰਬਾਣੀ ਕਿਤੇ ਲਿਖਦੀ ਹੈ, ਸਾਡੇ ਵਾਸਤੇ ਵੀ ਪੂਜਣੀ ਹੋ ਗਿਆ। ਪਰ ਜੇਕਰ ਅਸੀਂ ਇੱਕ ਇਸ ਤਰ੍ਹਾਂ ਦੀ ਸੈਲੀਬ੍ਰਿਟੀ ਇੱਦਾਂ ਦਾ ਚਿਹਰਾ ਜਿਹੜਾ ਧਰਮ ਨੂੰ ਬੜਾ ਅੱਗੇ ਰੱਖਦਾ, ਖਾਸ ਕਰਕੇ ਆਪਾਂ ਦੇਖਦੇ ਹਾਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਉਹ ਇੱਦਾਂ ਦੀ ਗਲਤੀ ਕਰਦਾ ਵਾ, ਅਤੇ ਉਹਦੇ ਵੱਲ ਵੇਖ ਕੇ ਫਿਰ ਹਜ਼ਾਰਾਂ ਲੋਕ ਗਲਤੀ ਕਰਨਗੇ। ਇਸ ਕਰਕੇ ਇਸ ਚੀਜ਼ ਨੂੰ ਠੱਲ ਪੈਣੀ ਬਹੁਤ ਜ਼ਰੂਰੀ ਹੈ। ਦੂਸਰਾ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਆ ਕਿ ਗੁਰਬਾਣੀ ਦੀ ਪਵਿੱਤਰ ਕਿਤੇ ਵੀ ਵਰਤੋਂ ਜਿਹੜੀ ਆ ਉਹ ਇਸ ਤਰ੍ਹਾਂ ਨਹੀਂ ਕਰ ਸਕਦੇ, ਜਿਵੇਂ ਈਵਨ ਅਖਬਾਰਾਂ ਦੇ ਵਿੱਚ ਵਿਆਹ ਵਾਲੇ ਕਾਰਡਾਂ ਦੇ ਉੱਤੇ ਜਿਵੇਂ ਕਿ ਟੈਟੂ ਬਣਨ ਲੱਗ ਗਏ ਨੇ, ਇਹਦਾ ਹੁਕਮਨਾਮਾ ਜਾਰੀ ਆ। ਪਰ ਉਹਦੇ ਉਲਟ ਫਿਰ ਵੀ ਦੁਬਾਰਾ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਨੇ, ਸਾਨੂੰ ਲੱਗਦਾ ਸਾਨੂੰ ਉਹ ਹੁਕਮਨਾਮੇ ਲਾਗੂ ਕਰਾਉਣ ਦੀ ਲੋੜ ਆ। ਆਪਾਂ ਨੂੰ ਸਾਰਿਆਂ ਨੂੰ ਇਹ ਫਰਜ਼ ਬਣਦਾ ਕਿ ਇਹ ਨਾ ਦੇਖਿਆ ਕਰੀਏ ਕਿ ਅਗਲੇ ਬੰਨੇ ਕੌਣ ਆ, ਗਲਤ ਨੂੰ ਗਲਤ ਕਹਿਣ ਦਾ ਮਾਦਾ ਰੱਖੀਏ। ਦੂਸਰੀ ਬੇਨਤੀ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਅਸੀਂ ਆਏ ਹਾਂ ਜੀ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਇੱਕ ਮੰਗ ਪੱਤਰ ਦੇ ਰਹੇ ਹਾਂ ਕਿ ਇਹਦੇ 'ਤੇ ਇਹਦੇ ਵਰਗੇ ਹੋਰ ਵੀ ਜਿਹੜੇ ਲੋਕ ਜਾਣੇ ਅਣਜਾਣੇ ਜਿੱਦਾਂ ਦੀਆਂ ਗਲਤੀਆਂ ਕਰ ਰਹੇ ਨੇ ਉਹਨਾਂ ਦੇ ਉੱਪਰ ਠੋਸ ਕਾਰਵਾਈ ਕਰਕੇ ਅਤੇ ਇਹਦਾ ਕੋਈ ਠੋਸ ਹੱਲ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਅਜਿਹੀ ਕੋਈ ਗਲਤੀ ਨਾ ਹੋਵੇ। ਹੋਰ ਤਾਂ ਹੋਰ, ਸਿੱਖ ਆਗੂਆਂ ਨੇ ਕਿਹਾ ਕਿ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਹੀ ਉਹ ਲੋਕ ਮਹਦੂਦ ਨਹੀਂ ਰਹਿਣਗੇ, ਸਗੋਂ ਆਉਣ ਵਾਲੇ ਦਿਨਾਂ 'ਚ ਉਹ ਪੁਲਿਸ ਨੂੰ ਵੀ ਨਵਜੋਤ ਸਿੰਘ ਸਿੱਧੂ ਖਿਲਾਫ ਸ਼ਿਕਾਇਤ ਕਰਨਗੇ। ਬਿਲਕੁਲ ਜੀ, ਇਸ ਤੋਂ ਬਾਅਦ ਅਸੀਂ DCP ਸਰਦਾਰ ਜਗਮੋਹਨ ਸਿੰਘ ਜੋ ਅੰਮ੍ਰਿਤਸਰ ਸਾਹਿਬ ਦੇ ਕ੍ਰਾਈਮ ਦੇ ਨੇ ਉਹਨਾਂ ਨੂੰ ਵੀ ਅਸੀਂ ਜਾ ਕਰਕੇ ਮੰਗ ਪੱਤਰ ਦੇ ਰਹੇ ਹਾਂ ਜੀ, ਕਾਨੂੰਨੀ ਕਾਰਵਾਈ। ਉਸ ਚੀਜ਼ ਦੀ ਕਲੀਅਰਫਿਕੇਸ਼ਨ ਤੁਹਾਨੂੰ ਇਹ ਦਿੰਦੇ ਹਾਂ ਕਿ ਸਾਨੂੰ ਲੱਗਿਆ ਸੀ ਕਿ ਸ਼ਾਇਦ ਉਹਨਾਂ ਕੋਲ ਗਲਤੀ ਹੋ ਗਈ ਹੋਣੀ ਆ ਅਤੇ ਉਹ ਆਪਣੀ ਇਸ ਗਲਤੀ ਨੂੰ ਸ਼ਾਇਦ ਸੋਸ਼ਲ ਮੀਡੀਆ ਦੇ ਉੱਤੇ ਲਿਖ ਕੇ ਚਾਰ ਅੱਖਰ ਜ਼ਾਹਿਰ ਕਰ ਦੇਣਗੇ, ਪਰ ਇੱਕ ਚੀਜ਼ ਕੱਲ੍ਹ ਦੇਖਣ 'ਚ ਆਈ, ਇੰਨਾ ਰੌਲਾ ਪੈਣ ਦੇ ਬਾਅਦ ਵੀ ਉਹਨਾਂ ਨੇ ਕੱਲ੍ਹ ਫਿਰ ਦੁਬਾਰਾ ਉਹ ਫੋਟੋ ਬਿਨਾਂ ਕੋਈ ਚੀਜ਼ ਲਿਖਿਆ ਫੇਸਬੁੱਕ 'ਤੇ ਦੁਬਾਰਾ ਪਾਈ। ਇਹ ਤੋਂ ਮਨਸ਼ਾ ਪ੍ਰਗਟ ਹੁੰਦੀ ਆ ਕਿ ਸ਼ਾਇਦ ਮੈਨੂੰ ਪਰਵਾਹ ਨਹੀਂ, ਤੁਸੀਂ ਲੋਕ ਵਿਰੋਧ ਕਰਦੇ ਹੋ ਤਾਂ ਕਰੀ ਜਾਓ। ਹੁਣ ਪੂਰੇ ਮਾਮਲੇ 'ਚ ਨਵਜੋਤ ਸਿੰਘ ਸਿੱਧੂ ਮਾਫੀ ਮੰਗਦੇ ਨੇ ਜਾਂ ਫਿਰ ਇਹ ਮਾਮਲਾ ਕੋਈ ਹੋਰ ਰੁਖ ਅਖਤਿਆਰ ਕਰੇਗਾ, ਇਸ 'ਤੇ ਸਭ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ। ਪਰ ਫਿਲਹਾਲ ਸ਼ਾਲ ਵਾਲਾ ਨਵਜੋਤ ਸਿੰਘ ਸਿੱਧੂ ਸੋਸ਼ਲ ਮੀਡੀਆ 'ਤੇ ਖੂਬ ਵਾਇਰਲ ਹੋ ਰਿਹਾ। ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।